ਇਹਨੂੰ ਵੇਖੀ ਨਾ ਹੁਣ ਤੂੰ ਵੱਡਾ ਸਾਰਾ ਹੋ ਗਿਆ ਮੇਰਾ ਪੋਤਰੋ ਅਜੇ ਸਿਰ ਚ ਕਾਲ ਤੇਲ ਲਾਇਆ ਯਾ ਹਾਲੇ ਤੀਕਰ ਆਪਣੇ ਸਿਰ ਵਿੱਚ ਤੇਲ ਤੂੰ ਕੋਈ ਨਹੀਂ ਕੱਢਿਆ ਤੇ ਹਸ਼ਰ ਵੇਖ ਹੋਇਆ ਪਿਆ ਵਾਲਾਂ ਦਾ ਹਾਂ ਇਸੇ ਇਹਨੂੰ ਬਣਾਈਂਦੀ ਛਣਾਈਂਦੀ ਰਹੀ ਥਾ ਹੈ ਤੇ ਹੁਣ ਪੋਤਰੇ ਕੀ ਉਹਨੂੰ ਕਰ ਮਾਰ ਛੱਡਾਂ ਉਹਨੂੰ ਮੈਂ ਕੀ ਕਰਾਂ ਮੋੜ ਹਰ ਟਾਈਮ ਭਰਿਆ ਪੀਤਾ ਹੀ ਰਹਿੰਦਾ ਪਤਾ ਨਹੀਂ ਕੀ ਲੋ ਤੰਮੀ ਧਰੂ ਨਿਤ ਲੈਣ ਲੱਦਾ ਹਮ ਤੇ ਪਿੱਛੋਂ ਸੱਦਿਆ ਆ ਅਬੇ ਹੋਰਾ ਤਿੱਦੇ ਜਾਉਂ ਮੈਂ ਉਹ ਤੜਮੀ ਜ਼ਬਾਨ ਆ ਸਾਰਾ ਦੇ ਬਾਏ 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 ਹੁਣ ਭਾਈ ਮੇਰੀ ਡਾਲ ਮੁੱਤਦੀ ਏ ਮੇਰੀ ਸੁਣ ਮੈਂ ਅੱਧੇ ਥਮਾਇਆ ਤੈਨੂੰ ਛਵਾਇਆ ਤੇ ਅਭੀ ਦਬਰੂ ਹੋਇਆ ਬੈਠਾ ਹੁਣ ਮੈਨੂੰ ਸਾਮ ਧੰਦਾ ਨੂੰ ਵਾਸਣਾ ਪੁੱਤਰ ਨੂੰ ਵਾਸ ਦਿਹਾੜੀਆਂ ਥਰੇ ਭੈਣ ਮੇਰੀ ਆਈ ਵਦੀ ਤੇ ਡਰਾਮਾ ਨਾ ਹੀ ਕੀਤਾ ਘੱਟੇ ਜ਼ਿਆਦਾ ਬਿਹਤਰ ਹੋ ਸੀ ਅੰਮੀ ਮੇਰੀ ਗੱਲ ਸੁਣ ਹਾਂ ਪੁੱਤਰ ਮੈਂ ਆਪ ਦਿਹਾੜੀ ਕਰਕੇ ਲੈਮ ਸਾ मेनू ਉਸ ਆ ਕਿਹਾ ਕਿ ਮੈਂ ਹੁਣ ਦਿਹਾੜੀਆਂ ਕੇ ਨਹੀਂ ਕਰਨੀਆਂ ਪੁੱਤਰ ਗੱਭਰੂ ਹੋ ਗਏ ਉਹਨੂੰ ਦਿਹਾੜੀਆਂ ਤੇ ਗੱਲ ਤੇ ਉਹ ਕਮਾ ਕੇ ਲਿਓ ਸੀ ਤੇ ਤੂੰ ਖਾਵੀਂ ਇਹ ਹੁਣ ਪੁੱਤ ਤੇਰਾ ਜਾਵੇ ਦਿਹਾੜੀਆਂ ਤੇ ਤੇ ਜਾਵਣਾ ਨਹੀਂ ਸੁਮੋੜ ਕੋਈ ਨਹੀਂ ਜਾਵਣ ਦੀ ਲੋੜ ਮੈਂ ਵਦਾ ਮੇਰੇ ਜਿੰਦੇ ਦੀ ਕਿਰ ਕੋਈ ਨਹੀਂ ਕੰਮ ਦਿੰਦੇ ਬਾਲ ਹੈ ਜੇ ਬਾਲ ਉੱਤੇ ਕਿ ਕੋ ਜੋ ਜਾਵੇ ਰਾਜ ਮੋੜ ਇਸ ਨੂੰ ਕੋਈ ਨਹੀਂ ਗੱਲ ਤੇ ਪਿਓ ਨੂੰ ਕੋਈ ਨਹੀਂ ਸ਼ਰਮ ਆਇਆ ਗੱਲ ਕਰ ਗੱਲ ਲੱਗੇ ਕੀਤੀ ਹੈ ਨਾ ਤੇਰਾ ਵਿਰਾ ਬੋ ਸੁਣ ਕੀ ਆ ਗੱਲ ਤੈਨ ਮੈਂ ਕਰਾਂ ਨਾ ਕਿ ਤੇਰੀ ਬੈਣ ਬੋ ਸੋਹਣੀ ਹੈ ਦੱਸੋ ਸਾਡੇ ਚੋਲ ਤਾਂ ਪਰੇਸ਼ਾਨੀ ਤਾਂ ਨਹੀਂ ਬਣੀ ਅੱਗੇ ਤੇ ਲੈ ਜਾ ਤੁਹਾਡਾ ਹੋਰ ਹੀ ਸੀ ਓਏ ਉਸ ਵੇਲੇ ਮੇਰੇ ਧਾਰ ਦੀ ਵੇਦੀ ਪਈ ਆ ਮੈਂ ਆਖਿਆ ਉਹ ਦੱਸਾਂ ਮੈਂ ਬੜਾ ਹਾਜੀ ਤੁਦਰਾ ਤੁੱਲਾ ਤੇ ਨੇਤੋ ਤਾਰ ਬਣ ਜਾਣਾ ਆਪੀ ਵੇਖਦੀ ਪਈ ਕਿ ਹੋਰ ਸੀ ਇਹ ਪਿਆਰ ਤਾਂ ਮੈਂ ਤੈਨੂੰ ਤਾਂ ਦੇਣਾ ਅੱਛਾ ਉਹ ਤਾਂ ਤਾਲੀ ਟਟ ਤਾਲੀ ਮੈਂ ਉਹਨੂੰ ਤੇ ਆਪਿਆ ਹੱਥੋਂ ਅਲੇ ਚੜੀਏ ਮੇਰਾ ਦਿਲ ਲੈ ਨਿਤ ਨਿਤ ਜਿਹੜਾ ਚੋਰੀ ਚੋਰੀ ਮਿਲੋਣੇ ਨਾ ਇਹ ਵੀ ਦਾਲ ਚਾਈ ਨਹੀਂ ਤਪੜਾ ਲੀੜਾ ਤੂੰ ਮੈਂ ਅਕਸ ਸਮੇਂ ਨੂੰ ਛੱਡਣ ਜਾਂਦਾ ਆਪ ਉਥੂ ਚੜਦਿਆਂ ਦਦੀ ਤੇ ਸਿੱਧਾ ਯਾਦਦਾਰ ਲਾਹੌਰ ਦਿਨ ਦਸਾਂ ਹਾਂ ਮੈਂ ਜਦੋਂ ਪਹਿਲੇ ਦਿਨ ਤੈਨੂੰ ਵੇਖਿਆ ਨਾ ਹਾਂ ਉਸੇ ਦਿਨ ਦੀ ਨਾ ਮੈਂ ਆਖਦੀ ਸਾਂ ਕਿ ਕਿਤੇ ਤੁਸੀਂ ਮੇਰੇ ਸ਼ੋਹਰ ਹੁੰਦੇ ਨਾ ਹਲਾ ਇਹ ਤੈਨੂੰ ਹੋਰ ਮੈਂ ਦੱਲ ਦੱਸਾਂ ਜਿਸ ਦਿਨ ਮੈਂ ਤੈਨੂੰ ਪਹਿਲੀ ਵਾਰੀ ਵੇਖਿਆ ਨਾ ਮੇਰੀਆਂ ਉਦੋਂ ਦੀਆਂ ਅੱਖੀਂ ਖਰਾਬ ਹੋਈਆਂ ਹੋਈਆਂ ਮੈਂ ਟੂਪਾਂ ਦਾਤ ਦਾਤ ਤੇ ਛੱਟਾ ਥਲਾ ਉਹਾਂ ਪਾਜਿਆ ਅੱਖੀਂ ਖਰਾਬ ਹੋਈ ਪਿਆਰ ਤਰ ਇੰਨਾ ਤੈਨੂੰ ਮੈਨੂੰ ਤੂੰ ਬਹੁਤ ਚੰਗੀ ਲੱਗਦੀ ਹੈ ਮੇਰੀ ਭੈਣ ਆ ਗਈ ਨਾ ਉੱਪਰੋਂ ਤੇਰੀ ਭੈਣ ਕੀ ਆਖਣਾ ਉਸ ਤੇ ਮੈਂ ਬੋਲ ਸਕਦਾ ਨਹੀਂ ਵੱਡੀ ਵਰਜਾਈ ਹੋਈ ਬਾਰਲ ਤੂੰ ਮੈਨੂੰ ਤੂੰ ਤੇਰੀ ਅੱਖੀ ਬਹੁਤ ਸੋਹਣੀ ਅਲੀ ਇੱਥੇ ਕੀ ਕਰਦੀ ਪਈ ਮੈਂ ਆਪੀਆਂ ਮੋਟਰ ਵੇਖਣਾ ਇਹ ਮੈਂ ਆਖਿਆ ਨਾ ਵੀ ਕਰੂ ਬਾਹਰ ਨਾ ਨਿਕਲੇ ਅਗਰ ਮੈਂ ਤੈਨੂੰ ਹੋਰ ਤਾਂ ਯਾਰ ਤੂੰ ਕੁਝ ਨਹੀਂ ਪਈ ਮੈਂ ਕਿਦੋਂ ਚੱਲਣੀ ਮੈਂ ਮੋਟਰ ਵੇਖਣਾ ਚੱਲ ਮੇਰਾ ਬੱਚਾ ਘਰ ਚਾ ਤੈਨੂੰ ਮੈਂ ਸ਼ਾਇਦ 3 ਵਾਰ ਦਾ ਸਮਝਾਵਣ ਲੱਗੀ ਆ ਕਿ ਇਹ ਮੇਰੀ ਭੈਣ ਹੈ ਨਾ ਤੇ ਤੇਰੀ ਵੀ ਭੈਣ ਹੈ ਤੇ ਇਸ ਭੈਣ ਦਾ ਅਦਰ ਕੀਤਾ ਕਰੋ ਇਹ ਹੋ ਜੇ ਮੈਂ ਇਹਨੂੰ ਚੁੰਡ ਮਾਰੀ ਨਾ ਤੇ ਮੋੜ ਤੈਨੂੰ ਸਮਝ ਸ਼ਾਇਦ ਲੱਗ ਵੀ ਜਾਸੀ ਤੈਨੂੰ ਤਮੀਜ਼ ਕੋਈ ਨਹੀਂ ਤੇ ਤੇਰੇ ਵੱਡੇ ਵੀਰਾਂ ਨੂੰ ਮੈਂ ਹਾਲੇ ਤੀਕਰ ਤੇਰੀ ਕੋਈ ਦੱਸੀ ਨਹੀਂ ਗੱਲ ਜਿਹੜੀਆਂ ਤੇਰੀਆਂ ਗੰਦੀਆਂ ਨਜ਼ਰਾਂ ਨੇ ਮੇਰੀ ਭੈਣ ਵਾਸਤੇ ਬਿਹਤਰ ਤੇ ਹੈ ਵੀ ਸੁਧਰ ਜਾ ਉਹਨੂੰ ਭੈਣ ਸਮਝਿਆ ਕਰ ਤੇ ਉਹਦਾ ਅਦਬ ਕੀਤਾ ਕਰ ਤੇਰੀ ਭੈਣ ਨਹੀਂ ਵਰਜਾਈ ਵਰਜਾਈ ਮੈਂ ਤੈਨੂੰ ਦੱਸ ਤੇਰਾ ਦੁਬਾਰਾ ਸ਼ਾਇਦ ਵਰਜਾਈ ਮੈਂ ਤੇ ਆਤ ਵੀ ਸ਼ਕਾਰ ਨਾ ਚੁੱਪ ਕਰ ਜਿਵੇਂ ਮੇਰੀ ਗੱਲ ਨਹੀਂ ਮੈਂ ਤੈਨੂੰ ਦੱਸਿਆ ਕਿ ਮੇਰੀ ਭੈਣ ਨਾਲ ਅੱਜ ਤੋਂ ਬਾਅਦ ਤੂੰ ਨਜ਼ਰ ਚਾਹ ਕੇ ਵੇਖ ਤੇਰੀਆਂ ਮੈਂ ਅੱਖਾਂ ਕੱਢ ਕੇ ਤੇਰੇ ਹੱਥ ਤੇ ਦੇਖ ਲਈ ਅੱਲਾ ਨਜ਼ਰ ਇਹ ਥੱਲੇ ਕਰਕੇ ਵੇਖ ਲਈ ਤਮੀਜ਼ ਕੋਈ ਮੋੜੋ ਆ ਬਾਤ ਤਮੀਜ਼ ਕਰਦਾ ਮੇਰੇ ਨਾਲ ਚਬਲ ਇਨਸਾਨ ਬਾਤ ਤਮੀਜ਼ ਨਾ ਹੋਵੇ ਤਾਂ ਅਗਰ ਵਰਜਾਈ ਤਨ ਵੱਡੀ ਹੋ ਗਿਆ ਤੈਨੂੰ ਮੈਂ ਦੱਸਾਂ ਮੈਂ ਭਾਈ ਤੂੰ ਚਾਟ ਕਿਵੇਂ ਮਾਰ ਕੇ ਜਾਂਦੀ ਹੈ ਹੋਈ ਹੋ ਜੀ ਵੱਡੀ ਵਰਜਾਈ ਤੈਨੂੰ ਮੈਂ ਕੋਈ ਗੱਲ ਨਹੀਂ ਕਰ ਸਕਦਾ
ਤੂੰ ਤਾਂ ਨਾ ਮਾਰ ਹੋ ਜੂ ਆਰਾਮ ਨਾਲ ਪਾਣੀ ਪੀਂਦੀ ਪਈ ਹੈ ਮੇਰੇ ਘਰ ਦੀ ਉਹ ਮੈਨੂੰ ਬਹੁਤ ਪਿਆਰ ਕਰਦੀ ਹੈ ਤੇ ਬੜੀ ਅਸੀਂ ਇੱਕ ਦੂਜੇ ਦੀ ਇੱਜ਼ਤ ਕਰਦੇ ਆ ਭਾਵੇਂ ਅਸੀਂ ਨੋ ਛੀਆਂ ਹੈ ਨਾ ਲੇਕਿਨ ਸਿੱਧੀ ਸਿੱਧੀ ਇੱਜ਼ਤ ਦਾ ਮੰਦਾ ਨਹੀਂ ਮੰਗਦੇ ਤੂੰ ਹੈ ਸਾਲੀ ਠੀਕ ਹੈ ਤੇ ਮੈਂ ਤੇਰੇ ਨੂੰ ਮੈਲੀ ਹੱਥ ਵੇਖਾਂ ਨਾ ਤਾਂ ਮੈਨੂੰ ਬੰਦਿਆਂ ਥੀ ਆਥਣਾ ਅੱਜ ਤੋਂ ਬਾਅਦ ਖਬਰਦਾਰ ਹੀ ਉਹਦੀ ਦਾਲ ਨਾ ਕਰੀ ਲੋਕੀ ਤੇ ਹਫਤੇ ਸਾਲੀ ਅੱਧੇ ਘਰ ਵਾਲੀ ਇਹ ਪਲਾ ਖੁਦਾ ਦੀ ਉਹਨਾਂ ਦੀ ਅੱਥੀ ਚ ਦੱਤਾ ਉਹਨਾਂ ਦੇ ਮੂੰਹ ਵਿੱਚ ਮਿੱਟੀ ਜਿਹੜੇ ਇਹ ਦਾਲ ਕਰਦੇ ਚੱਲ ਜਾ ਨਹੀਂ ਤੇ ਮੈਂ ਤੇਰੀ ਭੈਣ ਨੂੰ ਸੱਤ ਇੱਥੇ ਸਾਰੀ ਗੱਲ ਦੱਸ ਦੇਣੀ ਉਹਨੂੰ ਕੋਈ ਗੱਲ ਨਾ ਕਰੀ ਮੈਂ ਨਹੀਂ ਕਰਿੰਦਾ ਆਪਣਾ ਚਪੜਾ ਲੀੜਾ ਤੂੰ ਹੀ ਤੇ ਡਰ ਵਗ ਜਾ ਤੂੰ ਕੌਣ ਹੁੰਦਾ ਜਦੋਂ ਮੇਰੀ ਭੈਣ ਨਹੀਂ ਆਉਂਦੀ ਕੀ ਹੋਇਆ ਏ ਹੈ ਕੀ ਹੋਇਆ ਤੋਜ ਨਹੀਂ ਹੋਇਆ ਉਹ ਪਿਆਂਦੀ ਏ ਅੱਛਾ ਜਿਹੜਾ ਹੈ ਨਾ ਮੈਂ ਅੱਜ ਡਰ ਜਾਊਂਗਾ ਤੇ ਮੈਂ ਅੱਛਾ ਚਲੋ ਤਿਆਰੀ ਤਾਰ ਤੇ ਨੂੰ ਮੈਂ ਛੱਡ ਦੇਵਾਂਗਾ ਆਏ ਦਾਲ ਵਧੀ ਰਾਂ ਜੋ ਸਾਲੇ ਉਹ ਅੱਗਿਆਂ ਦੀ ਪਈਆਂ ਮੈਂ ਤਰਾ ਤਾਰ ਦੇ ਹੋਰ ਰਹਿਣਾ ਹੈ ਹੁਣ ਮੇਰੀ ਦਾਲ ਸੁਣ ਜਿਹੜੀਆਂ ਜਵਾਨ ਧੀਆਂ ਬਹਿਣਾ ਹੁੰਦੀਆਂ ਨਾ ਹੈ ਤੂੰ ਤਾਂ ਮੈਂ ਮੀਆਂ ਬੀਬੀ ਹਾਂ ਮੇਰਾ ਜਿਹੜਾ ਫਿਰਾ ਹੈ ਉਹ ਛਿੱਟਦਾ ਛਿੱਟਦਾ ਹੈ ਉਹ ਦੀ ਅੱਛੀ ਤੈਨੂੰ ਮੈਂ ਦੱਸਣਾ ਉਹਦੀ ਹਰਕਤ ਮੈਂ ਕੋਈ ਨਹੀਂ ਦੱਸੀ ਅਗਲੀ ਜਵਾਰ ਇਹ ਵਧੀਆ ਮੋਟਾ ਰਾ ਲੋ ਕੀ ਗੱਲ ਇੱਥੇ ਕਰਦੇ ਡੋਰ ਵੇਂਦੇ ਵਾਲੇ ਡੋਰ ਵੀ ਵੇਂਦਾ ਪਿਆ ਤੂੰ ਜਾ ਅਸੀਂ ਤੇ ਡਾਲ ਪੇ ਥਰਨੇ ਆ ਆਇਓ ਰਾਵੋ ਤੇ ਬਾਈ ਕੀ ਗੱਲ ਅਲਾ ਇੱਕ ਵਾਰੀ ਜਾ ਅਸੀਂ ਸਮਾਣੀ ਮਰਸ ਕੋਈ ਆਪਣੀ ਗੱਲ ਕਰੋ ਇੱਕ ਵਾਰੀ ਬਾਗ ਚ ਓਏ ਤੇਰੀ ਸਮਾਣੀ ਮੋਬਾਈਲ ਲਈ ਵਧੀਆ ਉਹ ਦਾ ਆਪਣਾ ਹੀ ਉਹਨੂੰ ਪਤਾ ਹੈ ਓ ਸ਼ੈਤਾਨ ਆ ਸਾਡੇ ਘਰ ਖਦੂਰ ਦੱਤੂ ਮੈਂ ਮੈਂ ਆਪ ਲੈ ਤਾਂ ਦਿੱਤੋ ਆ ਪਹਿਲੇ ਉਹ ਮੈਨੂੰ ਆਪ ਦਿੱਤੋ ਹੈ ਸਵਾਣੀ ਤੇ ਮੈਂ ਤਾਂ ਅੱਜ ਤਾਂ ਅੱਗੇ ਨਹੀਂ ਵੇਖਿਆ ਬਈ ਤੇਰੀ ਸਵਾਣੀ ਮੈਂ ਯਾਰ ਸਾਰਾ ਕੀ ਕਰ ਕੇ ਤੈਨੂੰ ਦੱਸ ਕਿਹਸਾ ਕਰ ਮੈਂ ਸਾਰਾ ਕੰਮ ਕਰਨਾ ਤੁਸੀਂ ਕੋ ਗੱਲਾਂ ਕਰਨੀਆਂ ਤਾਂ ਕਰ ਲਓ ਤੈਨੂੰ ਮੈਂ ਆਖਿਆ ਵੀ ਜਾ ਦਾਂ ਸਾਨੂੰ ਤਾਂ ਡਾਲ ਤਾਰਾ ਥੋੜਾ ਮਾਰ ਦੂੰਗਾ ਇਹ ਗੱਲ ਨਾ ਤੈਨੂੰ ਮੈਂ ਮੋੜ ਦੱਸਾਂ ਇਹ ਹਲੇ ਕੋਈ ਨੂੰ ਸੌਂਗੀ ਜਾਵਣਾ ਮੇਰੇ ਬਾਰੂ ਮੈਂ ਛੱਡ ਕੇ ਗੱਲ ਕਈ ਕਰੂ ਹੈ ਤੇ ਤੁਹਾਨੂੰ ਗੱਲ ਤਾਂ ਮੈਂ ਵੀ ਨਹੀਂ ਕਰਨ ਦੇਣੀ ਮੈਂ ਵੀ ਤੁਹਾਡੇ ਮੰਗੇ ਆਏ ਸਾਡਾ ਕਮਾਂਡ ਠੀਕ ਹੋ ਗਿਆ ਆਏ ਜਾਮੂ ਇਹ ਗਰਮੀਆਂ ਚ ਜਾਮੂ ਜੇ ਡੱਠਾ ਪਿਆ ਇਹ ਬਸ ਸਾਰਾ ਖਰਾਬ ਹੋ ਗਿਆ ਹਨੇਰੀਆਂ ਹਨੂਰੀਆਂ ਦੀ ਵਜ੍ਹਾ ਤੋਂ ਤੇ ਨਾਲੇ ਪਾਣੀ ਜ਼ਿਆਦਾ ਲੱਗੇ ਨਾ ਜਿਹੜੀ ਕਮਾਂਡ ਹੋ ਗਿਆ ਮੁੰਜੀ ਹੋ ਗਈ ਉਹ ਮੁੜ ਜਲਦੀ ਖਰਾਬ ਹੋ ਜਾਂਦਾ ਅੱਛਾ ਭਾਲੀ ਤੂੰ ਮੈਨੂੰ ਬਚਪਨ ਦੇ ਕਿੰਨੇ ਗਾਣੇ ਸੁਣਾਉਂਦੀ ਬਚਪਨ ਇਹ ਸੁਣੀਦੀ ਆ ਮੂੰ ਹੁਣ ਮੈਂ ਤੈਨੂੰ ਪਤਾ ਜਵਾਨ ਹੋ ਗਈ ਆ ਚੱਲ ਹੁਣ ਥੋੜੇ ਗਾਣਾ ਸੁਣਾ ਦੇ ਚਲੋ ਹੁਣ ਤੂੰ ਮੇਰੇ ਕੋਲ ਗਾਣਾ ਸੁਣ ਕੇ ਰਾਣਾ ਤੇ ਨਹੀਂ ਸੁਣਾ ਚਲੋ ਇੱਕ ਸ਼ਹਿਰ ਆਪਣੇ ਦਾ ਗਾਣਾ ਸੀ ਗਵਾਣੇ ਦਾ ਗਵਾਣੇ ਤੇ ਇੱਕ ਗਾਣਾ ਹੈ ਬੜਾ ਪਿਆਰਾ ਗਾਣਾ ਹੈ ਤੇ ਉਹ ਮੈਨੂੰ ਬਹੁਤ ਪਸੰਦ ਹੈ ਉਹ ਤੈਨੂੰ ਸੁਣਾਉਂਦੀ ਆ ਸੁਣਾ ਚੰਨ ਰਾਂਦੇ ਓਏ ਵਸੇ ਪਿਆ ਸ਼ਹਿਰ ਬੁਆਣਾ ਉੱਥੇ ਮੇਰਾ ਚੰਨ ਰਾਂਦੇ ਚੰਨ ਰਾਂਦੇ ਬਸੇ ਪਿਆ ਸ਼ਹਿਰ ਬੁਆਣਾ ਉੱਥੇ ਮੇਰਾ ਚੰਨ ਰਾਂਦੇ ਸਾਨੂੰ ਸੰਗਾਤੀ ਅਨੋਖੀ ਢਈਏ ਉਹ ਵਿੱਚੋਂ ਜਦਾਣ ਦੀ ਭੁੱਲ ਬਣ ਗਈ ਏ ਚੰਨ ਰਾਂਦੇ ਬਸੇ ਪਿਆ ਸ਼ਹਿਰ ਬੁਆਣਾ ਉੱਥੇ ਮੇਰਾ ਚੰਨ ਰਾਂਦੇ ਕੀ ਹੋ ਜਾ ਗਾਣਾ ਲੱਗਾ ਬੜੀ ਪਿਆਰੀ ਹਵਾ ਅੱਗੇ ਨਾਲੋਂ ਵੀ ਬਿਹਤਰ ਹੋ ਗਈ ਹੁਣ ਸ਼ਾਦੀ ਹੋ ਗਈ ਤੇ ਤਾਂ ਤੂੰ ਮੇਰਾ ਗਾਣਾ ਵਾਲਾ ਮੈਨੂੰ ਗਾਣੇ ਹੀ ਨਹੀਂ ਗਾਵਣ ਦਿੰਦਾ ਤੇ ਠੀਕ ਹੈ ਮੋੜੋ ਰੱਬਾ ਜਾਉਣ ਮੈਂ ਤੇ ਰੋਤੂ ਗੰਨੇ ਵੀ ਬੰਨ ਦਿੰਦੀ ਆ ਤੇ ਮਿੱਠੇ ਵੀ ਤਰੋੜ ਦਿੰਦੀ ਸਾਗ ਨਾ ਤੋੜੀ ਅੱਜ ਵਾਕਈ ਹਾਂ ਦਿਲ ਤਾਂ ਮੇਰਾ ਵੀ ਬਹੁ ਕਰਦਾ ਪਿਆ ਪਰ ਲਾਗੇ ਲਾਗੇ ਸਾਗ ਕੋਈ ਨਹੀਂ ਅੱਜ ਦੀ ਮਾਜਰਾ ਦੰਮੀ ਬਹਿਣ ਨੂੰ ਲੈ ਜਾਤਾ ਸਾਗ ਨਾਲ ਕੇ ਖੋ ਲਿਓ ਸਾਗ ਇਹ ਆ ਕੰਦੂੜੀਆਂ ਦੋਵਾਂ ਮੂੰਹ ਤੇ ਪਾਣੀ ਗਰਮ ਕਰਨ ਵਾਸਤੇ ਰੱਖਣਾ ਹੈ ਮਾਚਿਸ ਕੋਈ ਨਹੀਂ ਲੱਭਦੀ ਪਈ ਪਤਾ ਨਹੀਂ ਕਿਹਦੇ ਮਾਚਿਸ ਹੈ ਅੱਜ ਤ੍ਰਿਆ ਦੇ ਹੋ ਗਿਆ ਮੈਨੂੰ ਆਈ ਨੂੰ ਹੁਣ ਤੈਨੂੰ ਝੂਲੇ ਚਾਦ ਬਾਲੀ
ਮਾਤੇ ਸਕਾਇ ਨਹੀਂ ਮੁਲਕਦੀ ਪਈ ਮੁਕੀਆਂ ਮੈਂ ਯਾਰ ਮਾਸਾ ਮੈਨੂੰ ਲਿਆ ਦੇ ਤੋ ਦੁਕਾਨ ਤੋਂ ਇੱਥੇ ਇੱਥੇ ਤੇਰੇ ਆਨੇ ਅੱਲਾ ਪਾਤ ਤੈਨੂੰ ਦਿੱਤੀ ਹੋਈ ਤੇ ਤੈਨੂੰ ਮੈਂ ਮਾਤੇ ਸਕਾਇ ਨਹੀਂ ਦਿਸਦੀ ਪਈ ਹਾਂ ਦੰਮੇ ਦੀ ਮੈਂ ਲੱਭਦੀ ਪਈ ਆ ਮੈਨੂੰ ਕਾਇ ਨੂੰ ਦਿਸਦੀ ਜੇ ਮੈਨੂੰ ਦਿਸਦੀ ਹੁੰਦੀ ਤਾਂ ਮੈਂ ਮੁੜ ਕੀ ਕੋਈ ਨਾ ਬਈ ਬਾਤ ਤੇਰੇ ਦੇ ਮੈਨੂੰ ਸਾਜਰੇ ਪਤਾ ਤੇ ਛਵਾ ਤੇ ਮਜ਼ਦੂਰੀ ਤੇ ਤੇ ਪਤਾ ਹੀ ਅਗਰ ਸਾਡੀ ਮਾਂ ਬੈਠੀ ਹੋਈ ਹੈ ਜਿਹਨੇ ਸਾਨੂੰ ਪਤਾ ਤੇ ਦੇਵਣੀ ਆ ਅਲਾ ਹਰ ਰੋਜ਼ ਤੇਰੀ ਹੈ ਸਿਰਫ ਕੋੜ ਕੋੜੀ ਹੁੰਦੀ ਤੋੜ ਤੋੜ ਹੁੰਦੀ ਹੈ ਕੀ ਕਰੋ ਮੇਰੀ ਭੈਣ ਆਈ ਹੋਈ ਉਹਨਾਂ ਕੁਝ ਲਿਆਸ ਕੱਢ ਗਿਆ ਕਰ ਉਸੇ ਦੀ ਵਜ੍ਹਾ ਤੂੰ ਤਾਂ ਦੇ ਮੈਂ ਚੁੱਪਤਾਰ ਤੇ ਬੈਠਾ ਮੈਂ ਛੱਡੋ ਵੀ ਕੀ ਰੋਲਾ ਪਾਇਆ ਵੇ ਮਾਇਆ ਤੈਨੂੰ ਨਾਸ਼ਤਾ ਦੇ ਕੇ ਨਾ ਤੇ ਮੈਂ ਇਹਨੂੰ ਲੈ ਕੇ ਜਾਣਾ ਹੈ ਫਿਰਾਮਨ ਟੁਰਾਵਣੇ ਹੀ ਬਾਹਰ ਪਹਿਲੀਆਂ ਕੁੜੀਆਂ ਉਹ ਅੱਜ ਮੈਂ ਬਾਲੀ ਤਰੀ ਦੀ ਵਾਰ ਦੀ ਮੈਂ ਆਈ ਹੋਈ ਆ ਤੇ ਮੈਨੂੰ ਕੋਈ ਲੈ ਕੇ ਨਹੀਂ ਗਿਆ ਚਲੋ ਠੀਕ ਹੈ ਮੈਂ ਜਾਂਦਾ ਪਿਆ ਮੇਰੀ ਉਹ ਮਿਹਨਤ ਚੋਰ ਨਾਲ ਲੜਾਈ ਮੇਰੀ ਇੱਕ ਚੋਰ ਨਾਲ ਲੜਾਈ ਹੋਈ ਇਸ ਦਿਨ ਮੇਰੀ ਮੈਂ ਉਹਦੀ ਲੱਤ ਵੱਢ ਉਹ ਖੁਦਾ ਦਾ ਵਾਸਤੇ ਇਹ ਰੜੀਆਂ ਦੇ ਢੱਡੂ ਆ ਹਰ ਵੇਲੇ ਟਵਾੜੀ ਚਾਈ ਬਣਾ ਮੈਂ ਫਲਾਉਣੇ ਦੀ ਲੱਤ ਵੱਢੂ ਆ ਫਲਾਉਣੇ ਦੀ ਮੈਂ ਬਾਹ ਵੱਢੂ ਆ ਅੱਧੇ 14 ਸਾਲ ਜਿਹੜੀ ਬਹੁਤ ਤੇ ਆਇਆ ਤੇਰੀ ਨਹੀਂ ਨਾ ਹੋਸ਼ ਮੱਠੀ ਹੋ ਗਈ ਮੇਰੀ ਹੋਸ਼ ਮੱਠੀ ਹਾਂ ਕਿਤਾ ਹੋ ਗਈ ਆਈ ਤਰ ਇਹਦੇ ਨਾਲ ਪਹਿਲੇ ਤੈਨੂੰ ਫਾਇਦਾ ਚਾਹ ਲੈਣੀ ਹੈ ਮੈਂ ਤੈਨੂੰ ਛੱਡਾਂ ਭਾਈ ਮੇਰੀਆਂ ਤਾਂ ਬਾਹ ਹੀ ਛਲੀਆਂ ਆ ਤੁਸੀਂ ਨਾ ਮੇਰੇ ਰੋਲੇ ਚ ਵਿਆ ਅਲਾ ਹੁਣ ਇੱਥੇ ਕੀ ਕਰਨ ਬੈ ਗਈ ਕਾਸ਼ਾ ਪੱਕੀ ਪਈ ਹੈ ਛੋਟੀ ਪੱਕੀ ਪਈ ਤੈਨੂੰ ਮੈਂ ਬੜੀਆਂ ਤਾਲ ਕੇ ਪਕਾ ਦੇ ਸਦੇ ਸੀ ਜੋ ਤੇ ਮੈਂ ਤਾਂ ਭੈਣ ਨੂੰ ਲੈ ਕੇ ਬਾਹਰ ਜਾਵਾਂ ਪਿਰਾਮਿਡ ਤੇ ਮੈਂ ਲਾ ਜਾਣਾ ਤੂੰ ਕਾਸ਼ਾ ਇੱਥੇ ਕੰਮ ਦਾ ਕੋਈ ਕਾਰ ਲਾ ਤੂੰ ਤਮੀਜ਼ ਨਹੀਂ ਰਚ ਰਿਹਾ ਕਰ ਨਾਲ ਜਾਣਾ ਹੈ ਆਪਣੀ ਭੈਣ ਨਾਲ ਜਾਣਾ ਮੈਂ ਤੇਰੇ ਪਿੱਛੇ ਪਿੱਛੇ ਤੇ ਤੂੰ ਭੈਣ ਦੇ ਪਿੱਛੇ ਪਿੱਛੇ ਤੂੰ ਇਹ ਵੀ ਪਾਣੀ ਗਰਮ ਹੋਇਆ ਪਿਆ ਮੈਂ ਤਾਂ ਕਿ ਕਾਹਵਾ ਪੱਕਿਆ ਪਿਆ ਇਸ ਘਾਰੇ ਚ ਕਾਸ਼ਾ ਹੀ ਨਹੀਂ ਲੱਭਣੀ ਖਾਣ ਪੀਣ ਦੀ ਮੈਨੂੰ ਤੂੰ ਬਹੁਤ ਚੰਗੀ ਲੱਗਦੀ ਹੈ ਤੇ ਹੁਣ ਗਲਤ ਨਾ ਸਮਝੀ ਪਈ ਜਿਹੜਾ ਤੇਰਾ ਸਾਈ ਆਈ ਤੱਲੂ ਉਹ ਤੇਰੀ ਭੈਣ ਨੂੰ ਲਾ ਕੇ ਬੱਸ ਤੇ ਚੜ ਗਈ ਉਹ ਉਹਦੇ ਤੇਰੀ ਭੈਣ ਨੂੰ ਲਾ ਗਿਆ ਤੇ ਤੂੰ ਮੇਰੇ ਨਾਲ ਨਿਕਾਹ ਕਰ ਲਾ ਹਾਂ